ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅਤੇ ਅੱਜ ਆਪਾਂ ਆਪਣੀ ਰੇਂਜ ਰੋਵਰ ਲੈ ਕੇ ਭਰਾ ਦੇ ਕੋਲ ਪਹੁੰਚੇ ਹਾਂ। ਅਤੇ ਭਰਾ ਆਪਣੇ ਨੇ ਨਾ ਆਪਣੇ ਕੋਲ ਮਿੰਨੀ ਕੂਪਰ ਹੁੰਦੀ ਸੀ, ਜਿਨ੍ਹਾਂ ਨੇ ਪੁਰਾਣੀਆਂ ਵੀਡੀਓ ਆਪਣੀਆਂ ਨਹੀਂ ਦੇਖੀਆਂ ਦੂਜੇ ਚੈਨਲ 'ਤੇ, ਮੈਂ ਤਾਂ ਥੱਲੇ ਲਿੰਕ ਦੇ ਦਿੰਦਾ ਖੂਹ ਵਾਲੇ, ਉੱਥੇ ਜਾ ਕੇ ਤੁਸੀਂ ਚੈੱਕ ਕਰ ਲਿਓ। ਮਿੰਨੀ ਕੂਪਰ ਵੀ ਭਰਾ ਕੋਲ ਕਰਾਈ ਸੀ, ਅਤੇ ਹੁਣ ਆਪਾਂ ਰੇਂਜ ਰੋਵਰ ਲਈ ਆ। ਇਹ ਵੀ ਭਰਾ ਦੇ ਕੋਲ ਵੀ ਕੋਟਿੰਗ ਕਰਵਾਉਣ ਆਏ ਹਾਂ। ਇਹਦੀ ਪੂਰੀ ਡਿਟੇਲ ਦੇਵਾਂਗੇ ਤੁਹਾਨੂੰ ਇਹ ਵੀਡੀਓ ਦੇ ਵਿੱਚ, ਕਿੱਦਾਂ ਏ ਤੋਂ ਲੈ ਕੇ ਜੈੱਡ ਤੱਕ ਕੀ ਕਰਦੇ ਆ, ਕੀ ਯੂਜ਼ ਕਰਦੇ ਆ, ਹੈ ਨਾ, ਕਿੰਨੇ ਚਿਰ ਦੀ ਗਰੰਟੀ ਹੁੰਦੀ, ਸਾਰਾ ਕੁਛ ਪੁੱਛਾਂਗੇ ਤੁਹਾਨੂੰ। ਐਂਡ ਦੇ ਵਿੱਚ ਰੇਟ ਵੀ ਦੱਸਾਂਗੇ। ਅਤੇ ਆਪਣੀ ਭਰਾ ਸ਼ੋਪ ਦਾ ਨਾਂ ਕੀ ਆ ਪਹਿਲਾਂ ਦੱਸ ਦਿਓ। ਆਟੋ ਗਰੂਮਿੰਗ ਜੀ। ਆਟੋ ਗਰੂਮ ਨਵੀਂ ਖੋਲ੍ਹੀ ਆ ਭਰਾ ਨੇ, ਪਹਿਲਾਂ ਜਿੱਥੇ ਕਹੀਏ ਉੱਥੇ ਜਾ ਕੇ ਕਰ ਦਿੰਦਾ ਸੀਗਾ, ਹੁਣ ਇਹਨੇ ਆਪਣਾ ਟਿਕਾਣਾ ਬਣਾ ਲਿਆ ਇੱਥੇ। ਉਹ ਮੈਂ ਬਾਹਰੋਂ ਲੋਕੇਸ਼ਨ ਵੀ ਤੁਹਾਨੂੰ ਦਿਖਾ ਦਿੰਦਾ ਹਾਂ। ਅਤੇ ਆ ਜਾ ਹੁਣ ਮਾੜਾ ਜਿਹਾ ਭਰਾ। ਅੱਛਾ, ਸ਼ੁਰੂ ਤੋਂ ਕਰਦੇ ਹਾਂ ਸ਼ੁਰੂ। ਆਪਣੀ ਗੱਡੀ ਦੇ ਨਾ ਸਕਰੈਚ ਬੜੇ ਸੀਗੇ, ਜਿੱਦਾਂ ਨਾ ਜਿੰਨਾ ਕੋਲ ਮੈਂ ਲਈ, ਮੈਂ ਸੈਕਿੰਡ ਹੈਂਡ ਲਈ ਆ, ਧੁੱਪੇ ਖੜੀ ਰਹਿੰਦੀ ਸੀਗੀ। ਅਤੇ ਜਿਹੜੇ ਉਹਨਾਂ ਦੇ ਡਰਾਈਵਰ ਚਲਾਉਂਦੇ ਸੀਗੇ, ਜਦੋਂ ਸਵੇਰ ਨੂੰ ਨਾ ਸਫਾਈ ਕਰਦੇ ਆ ਗੱਡੀ ਦੀ, ਜਿੱਦਾਂ ਹੁਣ ਕਾਲਾ ਰੰਗ ਆ, ਇਹਦੀ ਬੜੀ ਕੇਅਰ ਕਰਨੀ ਪੈਂਦੀ ਆ। ਅਤੇ ਜਦੋਂ ਆਪਾਂ ਸਾਫ਼ ਕਰੀਏ, ਸੁੱਕਾ ਕੱਪੜਾ ਫੇਰ ਦਈਏ ਕਾਲੇ 'ਤੇ, ਸਕਰੈਚ ਪੈ ਜਾਂਦੇ ਹੈ ਨਾ। ਅਤੇ ਉਹ ਪੈ ਪੈ ਕੇ ਨਾ ਇੰਨੀ ਕੁ ਖਰਾਬ ਹੋਈ ਪਈ ਸੀ ਨਾ, ਕੋਲ ਆ ਮਾੜਾ ਜਿਹਾ ਦਿਖਾਈ ਇੱਥੇ। ਹਜੇ ਇਹਨਾਂ ਨੇ ਸ਼ੁਰੂ ਕੀਤਾ ਆ, ਹਜੇ ਤਾਂ ਕੁਛ ਨਹੀਂ ਕੀਤਾ, ਸਿੰਪਲ ਆ ਕੰਪਾਊਂਡ ਹੀ ਆ ਨਾ। ਪਹਿਲਾਂ ਨਾ ਇੱਦਾਂ ਦੀ ਹੋ ਗਈ ਸੀ, ਬਿਲਕੁਲ ਡੱਲ ਹੋ ਗਈ ਸੀਗੀ, ਅਤੇ ਹੁਣ ਮਾੜਾ ਜਿਹਾ ਸਿੰਪਲ ਜਿਹਾ, ਹਜੇ ਇਕੱਲੀ ਕੰਪਾਊਂਡ ਹੀ ਮਾਰੀ ਆ ਹਜੇ, ਅਤੇ ਕੋਟਿੰਗ ਵਗੈਰਾ ਕੁਛ ਨਹੀਂ ਕੀਤਾ। ਬਾਕੀ ਆ ਤੁਸੀਂ ਵੇਖ ਸਕਦੇ ਆ, ਵੀਲ ਜਿਹੜੇ ਵੀਲਾਂ 'ਤੇ ਕੈਮੀਕਲ ਮਾਰਿਆ, ਹਜੇ ਸਿੰਪਲ ਕਲੀਨ ਕੀਤੇ ਆ, ਪਾਣੀ ਮਾਰ ਕੇ ਨਾ ਹਜੇ ਸਿੰਪਲ ਕਲੀਨ ਕੀਤੇ ਹੋਏ ਆ। ਹਜੇ ਪੂਰਾ ਪ੍ਰੋਸੈਸ ਹਜੇ ਕਰੂਗੇ, ਉਹ ਤੋਂ ਬਾਅਦ ਗੱਡੀ ਵੇਖਣ ਵਾਲੀ ਹੋਣੀ ਆ ਫਿਰ ਐਂਡ ਦੇ ਵਿੱਚ। ਅਤੇ ਹੁਣ ਭਰਾ ਆਪਣਾ ਲੱਗਾ ਸ਼ੁਰੂ ਕਰਨ, ਕਰਦੇ ਮੇਰਾ ਵੀਰ ਸ਼ੁਰੂ ਕਰਦੇ ਫਿਰ, ਨਾਲ ਨਾਲ ਅਸੀਂ ਦਰਸ਼ਕਾਂ ਨੂੰ ਦੱਸੀ ਜਾਂਦੇ ਹਾਂ। ਹਾਂਜੀ ਜ਼ਰੂਰ। ਅਜੇ ਤੇ ਇਹਦੇ ਜਿਹੜੇ ਇਹ ਹੁਣ ਦਾਗ ਚੱਕਣ ਲੱਗੇ ਆਪਾਂ। ਹਾਂਜੀ, ਸਕ੍ਰੈਚਸ ਵਗੈਰਾ ਜਿਹੜੇ, ਸਕ੍ਰੈਚ ਚੱਕਣ ਲੱਗੇ। ਗੱਡੀ ਪਛਾਣੀ ਨਹੀਂ ਜਾਣੀ, ਇੱਦਾਂ ਦੀ ਬਣ ਜਾਣੀ ਕਹਿੰਦੇ। ਹੁਣ ਆਹ ਪਾਸਾ ਆ, ਅਜੇ ਇਹ ਸਿੰਪਲ ਨਾ, ਅਤੇ ਇਹਨਾਂ ਨੇ ਇੱਕ ਸ਼ੈਂਪੂ ਮਾਰਿਆ ਆ। ਉਹ ਸ਼ੈਂਪੂ ਆਮ ਘਰਾਂ ਦੇ ਵਿੱਚ ਜਿਹੜਾ ਆਪਾਂ ਯੂਜ਼ ਕਰਦੇ ਨਾ ਗੱਡੀਆਂ ਤੋਂ, ਉਹਨੂੰ ਉਹ ਸ਼ੈਂਪੂ ਨਹੀਂ ਆ। ਮੈਂ ਇਹਨਾਂ ਨੂੰ ਪੁੱਛਣ ਦਿਆ ਸੀ, ਅੱਗੇ ਡਿਟੇਲ ਲੈਣ ਦਿਆ ਸੀਗਾ, ਆਪਾਂ ਭਰਾ ਨੂੰ ਡਿਸਟਰਬ ਨਹੀਂ ਕਰਨਾ, ਉਹ ਵਿਚਾਰਾ ਹੁਣ ਆਪਣੇ ਕੰਮ ਲੱਗਾ ਆ, ਅਤੇ ਉਹਨੇ ਆਪਾਂ ਨੂੰ ਅੱਜ ਗੱਡੀ ਨਵੇੜ ਕੇ ਦੇਣੀ ਆ ਸ਼ਾਮ ਤੱਕ, ਕਿਉਂਕਿ ਕੱਲ੍ਹ ਨੂੰ ਆਪਾਂ ਜਾਣਾ ਆ ਵਿਆਹ 'ਤੇ। ਅਤੇ ਉਹਨਾਂ ਨੇ ਸ਼ੈਂਪੂ ਮਾਰ ਕੇ ਨਾ ਜਦੋਂ ਕੱਪੜਾ ਮਾਰਿਆ ਨਾ ਉੱਤੇ, ਇਹ ਸਾਰਾ ਨਾ ਆਹ ਜਿਹੜਾ ਡਰਾਈ ਹੋ ਗਿਆ। ਹੁਣ ਮੈਂ ਕੋਲ ਆਇਆ ਮਾੜਾ ਜਿਹਾ, ਕੋਲੋਂ ਦਿਖਾਉਂਦੇ ਹਾਂ। ਇਹਨਾਂ ਨੇ ਸ਼ੈਂਪੂ ਇੱਦਾਂ ਦਾ ਰੱਖਿਆ ਹੁੰਦਾ ਵਾ ਵੀ ਪਹਿਲਾਂ ਜਦੋਂ ਮਾਰਦੇ ਆ ਨਾ ਪੂਰਾ ਡਰਾਈ ਹੋ ਜਾਂਦਾ ਆ, ਵੀ ਜਿੰਨੇ ਸਕਰੈਚ ਆ ਨਾ ਗੱਡੀ ਦੇ ਸਾਰੇ ਦਿਸਣ ਲੱਗ ਪੈਣ। ਉਹ ਦੂਜਾ ਸ਼ੈਂਪੂ ਹੁੰਦਾ ਨਾ, ਉਹਦੇ ਵਿੱਚ ਨਾ ਪੋਲਿਸ਼ ਮਿਕਸ ਹੁੰਦੀ ਆ, ਉਹਦੇ ਨਾਲ ਸ਼ਾਈਨ ਆ ਜਾਂਦੀ ਆ, ਇਹ ਖੁਸ਼ਕ ਕਰ ਦਿੰਦਾ ਆ। ਅਤੇ ਉਹ ਤੋਂ ਬਾਅਦ ਹੁਣ ਇਹਨੂੰ ਇਹਦੇ ਉੱਤੇ ਨਾ ਕੰਪਾਊਂਡ ਮਾਰਨ ਦਿਆ ਭਰਾ ਅੱਗੇ। ਕੰਪਾਊਂਡ ਮਾਰਨ ਤੋਂ ਬਾਅਦ ਜਿੰਨੇ ਸਕਰੈਚ ਆ ਜਾਂ ਜਿਹੜੇ ਡਸਟ ਦੇ ਪਾਰਟੀਕਲ ਹੁੰਦੇ ਨਾ, ਸਾਰੇ ਚੱਕੇ ਜਾਣੇ ਆ। ਉਹ ਤੋਂ ਬਾਅਦ ਫਿਰ ਇਹਨਾਂ ਨੇ ਕੋਈ ਕੈਮੀਕਲ ਲਾ ਕੇ ਸਾਰੀ ਫਿਰ ਇੱਕ ਵਾਰੀ ਕਲੀਨ ਕਰਨੀ ਆ, ਫਿਰ ਉਹਨੂੰ ਕੱਪੜਾ ਕੁਪੜਾ ਮਾਰ ਕੇ, ਉਹ ਤੋਂ ਬਾਅਦ ਜਿਹੜੀ ਕੋਟਿੰਗ ਅਪਲਾਈ ਕਰਨੀ ਨਾ ਜਿਹੜੀ ਇੱਦਾਂ, ਉਹ ਵੀ ਤੁਹਾਨੂੰ ਸਾਰੀ ਦਿਖਾਊਂਗਾ। ਉਹ ਐਂਡ ਦੇ ਵਿੱਚ ਇਹਨਾਂ ਨੇ ਮਾਰਨੀ, ਉਹਦੇ ਨਾਲ ਫਿਰ ਜਿਹੜੀ ਇਹਦੀ ਬਲੈਕ ਕਲਰ ਦੀ ਗਰੇਸ ਆ ਉਹ ਬਾਹਰ ਨੂੰ ਆਉਣੀ ਆ, ਉਹ ਤਾਂ ਫਿਰ ਲਾਸਟ ਦੇ ਵਿੱਚ ਦਿਖਾਵਾਂਗੇ ਤੁਹਾਨੂੰ ਸਾਰਾ। ਹਜੇ ਇਹਨਾਂ ਨੇ ਅੰਦਰੋਂ ਵੀ ਸਾਰੀ ਡਰਾਈ ਕਲੀਨ ਕਰਨੀ ਆ, ਅੰਦਰੋਂ ਵੀ ਵਿਖਾ ਦੇ ਮੇਰਾ ਵੀਰ ਮਾੜਾ ਜਿਹਾ ਕਿੱਦਾਂ ਦੀ ਆ। ਉਹ ਮੈਟ ਵਿਖਾ ਦੇ ਥੱਲਿਓਂ, ਕਿੰਨੇ ਗੰਦੇ ਆ ਨਾ ਮੈਟ ਵੀ ਸਾਰੇ, ਆਹ ਸੀਟਾਂ ਵਿਖਾ ਥੱਲੇ ਇੱਧਰਲੇ ਸਾਈਡ ਅੱਗੇ ਆ, ਸਾਰਾ ਕੁਛ ਇਹ ਹਜੇ ਕਲੀਨ ਹੋਣਾ ਆ। ਜਦੋਂ ਕਲੀਨ ਹੋ ਗਿਆ ਨਾ ਉਹ ਤੋਂ ਬਾਅਦ ਤੁਸੀਂ ਗੱਡੀ ਵੇਖਿਓ, ਪਛਾਣੀ ਨਹੀਂ ਤੁਹਾਡੇ ਕੋਲ ਜਾਣੀ। ਆਹ ਸਾਰੀ ਜਿੰਨੀ ਵੀ ਆ ਨਾ ਆਹ ਮੈਲ ਹੀ ਲੱਗੀ ਆ ਇਹ ਸਾਰੀ, ਆਹ ਬੈਕ ਸਾਈਡ 'ਤੇ ਵੀ ਵਿਖਾ ਦੇ, ਆਹ ਸਾਰੀ ਆ ਵੇਖ ਲਓ, ਆਹ ਵੀ ਚੈੱਕ ਕਰ ਲਓ ਅੱਗੇ, ਸਾਰੇ ਮੈਟ ਮੂਡ ਜਿੰਨਾ ਕੁਛ ਵਾ ਨਾ ਸਾਰਾ, ਅਤੇ ਸਾਰਾ ਏ ਟੂ ਜੈੱਡ ਕਲੀਨ ਹੋ ਜਾਣਾ ਆ। ਆ ਤੁਹਾਨੂੰ ਡਿੱਕੀ ਵੀ ਵਿਖਾਉਂਦੇ ਹਾਂ, ਡਿੱਕੀ ਵਿੱਚ ਬੰਦਾ ਆਮ ਹੀ ਵੱਡੀਆਂ ਗੱਡੀਆਂ ਜਿਹੜੀਆਂ ਆ ਜਾਂਦੀਆਂ ਨਾ ਇਹਨਾਂ ਦੇ ਵਿੱਚ ਕੱਪੜਾ ਕੁਪੜਾ ਲੱਗਾ ਹੁੰਦਾ, ਜਿੱਦਾਂ ਹੁਣ ਰੇਂਜ ਰੋਵਰ ਆ ਇਹਦੇ ਵਿੱਚ ਵੀ ਕੱਪੜਾ ਲੱਗਾ ਜਾਂ ਨਾ, ਆ ਸਾਰੇ ਜਿੰਨਾ ਵੀ ਆ ਨਾ ਸਾਰਾ ਸਾਫ਼ ਹੋ ਜਾਣਾ। ਬਾਅਦ 'ਚ ਦਿਖਾਵਾਂਗੇ ਤੁਹਾਨੂੰ ਸਾਰਾ, ਇਹ ਤੁਹਾਨੂੰ ਆਫਟਰ ਬਿਫੋਰ ਵਾਲਾ ਸਿਸਟਮ ਦਿਖਾਵਾਂਗੇ। ਹੁਣ ਆਹ ਦਾਗ ਦੂਗ ਜਿਹੜੇ ਆ, ਆ ਜੰਗਾਲ ਵਾਲੇ ਜਿਹੜੇ ਆ, ਇਹ ਭਰਾ ਕਹਿੰਦਾ ਸ਼ਾਇਦ 50% ਚੱਕੇ ਜਾਣ, 50% ਰਹਿ ਜਾਣ, ਬਾਕੀ ਜਿੰਨੀ ਵੀ ਆ ਨਾ ਮੈਲ ਮੂਲ ਜੀ ਇਹ ਸਾਰੀ ਚੱਕੀ ਜਾਣੀ ਹੈ। ਹੁਣ ਵੀਲ ਆ, ਇਹਨਾਂ ਨੇ ਵੀਲਾਂ 'ਤੇ ਵੀ ਇੱਕ ਕੈਮੀਕਲ ਮਾਰਿਆ ਸੀਗਾ, ਉਹ ਜਿੰਨੀ ਮੈਲ ਗਰੀਸ ਜੰਮੀ ਸੀ ਨਾ ਉਹ ਸਾਰੀ ਬਾਹਰ ਨਿਕਲ ਗਈ, ਹੁਣ ਵੀਲ ਦੂਰੋਂ ਚਮਕਣ ਦੇ ਆ। ਹੁਣ ਇੱਧਰ ਵੀ ਲੱਗਾ ਹੋਇਆ ਆ, ਇਹ ਵੀ ਕੈਮੀਕਲ ਹੀ ਆ। ਅੱਛਾ, ਵੀ ਕੈਮੀਕਲ ਹੀ ਆ ਨਾ। ਇਹ ਤੋਂ ਬਾਅਦ ਫਿਰ ਇੱਕ ਬਰੱਸ਼ ਜਿਹਾ ਆਉਂਦਾ ਆ, ਗੋਲ ਗੋਲ ਜਿੱਦਾਂ ਉਹ ਆ ਨਾ ਵੱਡਾ, ਉੱਦਾਂ ਦਾ ਇੱਕ ਛੋਟਾ ਵੀ ਆਉਂਦਾ ਆ। ਬਾਅਦ 'ਚ ਜਿੰਨੀਆਂ ਨੁੱਕਰਾਂ ਦੇ ਵਿੱਚ ਗਰੀਸ ਵਗੈਰਾ ਜੋ ਮਿੱਟੀ ਵਗੈਰਾ ਜਿਹੜੀ ਜੰਮੀ ਹੁੰਦੀ ਆ ਨਾ ਉਹ ਵੀ ਸਾਰੀ ਬਾਹਰ ਆ ਜਾਣੀ ਆ, ਇਹ ਵੀਲ ਚਮਕੂਗਾ ਪੂਰਾ। ਅਤੇ ਇਹਨਾਂ ਨੇ ਹੋਰ ਵੀ ਮੈਨੂੰ ਕਈ ਚੀਜ਼ਾਂ ਦੱਸੀਆਂ ਆ, ਜਿਹੜੀਆਂ ਆਪਾਂ ਜਦੋਂ ਆਪਾਂ ਘਰ ਦੇ ਵਿੱਚ ਗੱਡੀ ਧੋਈ ਦੀ ਆ ਨਾ, ਕਈ ਉੱਦਾਂ ਹੀ ਨੋਰਮਲ ਸ਼ੈਂਪੂ ਲੈ ਕੇ ਧੋ ਦਿੰਦੇ ਆ, ਜਾਂ ਇੱਕ ਖੁੱਲ੍ਹਾ ਸ਼ੈਂਪੂ ਮਿਲਦਾ ਆ, ਉਹ ਜਿੱਦਾਂ ਜਿਹੜੇ ਵਾਸ਼ ਕਰਦੇ ਹੁੰਦੇ ਆ ਨਾ ਦੂਜੇ ਵਾਸ਼ਿੰਗ ਸੈਂਟਰ ਹੁੰਦੇ ਆ, ਉਹਨਾਂ ਦਾ ਨਾ ਕਾਲੇ ਰੰਗ ਦੀ ਖਾਸ ਕਰ ਗੱਡੀ 'ਤੇ ਸਕਰੈਚ ਪੈ ਜਾਂਦੇ ਆ, ਵਾਈਟ ਗੱਡੀ ਦਾ ਤਾਂ ਨਹੀਂ ਪਤਾ ਲੱਗਦਾ, ਕਾਲੇ ਰੰਗ ਦੀ ਗੱਡੀ ਦਾ ਇਹਦਾ ਬਹੁਤ ਧਿਆਨ ਰੱਖਣਾ ਪੈਂਦਾ ਆ।
वो भी सारिया गल्लां तुहानूं वीडियो दे विच ही दसांगे। हुण अपना प्रोसैस जिहड़ा इहनूं चलण दईए आपां। लगा कोटिंग करनी शुरू तो हम तीन देख लो पहले अद्धे तो करके दिखाइए या इन्ने पार्ट से करके दिखा देने है ना इन्ने तो करके दिखाने तू पहला चको जी किन्ने कोट लाने आप अच्छा लंबे रोक ही होंगी है ना पूरा दोनों साइड चल रहा अच्छा होर चमक आऊगी फिर अच्छा सुकन तो बाद चमक आनी हजे दस लाइन जी दिसन दी हजे अच्छा उस तो बाद अपना कपड़ा मार देना है ना चकनी हार्ड हो जाती ना तुम तो कहने थोड़ी जी ला ये यार मूंह दिस आपे ही भरावा बिच तो कई गलबात बन गई है जेडे ज्यादा ही वड्डे स्क्रैच आ ब्लैक च ओहो दिसणे आ जे होर किसी कलर की कार आ फिर तो नहीं दिसते है ना ब्लैक ही है बस जिस दिस दे लाइटां च ही नहीं दिखने हां लाइटां हां हां बाहर तो दिन दिसना ना कुछ भी बिल्कुल ला भाई ये हैगा आ नेक्स्ट डे हुण अगले दिन तुहानूं पता मेरे कपड़े चेंज हो गए आ कल आपां गड्डी जिद्दां छड्ड के गए सी ना हुण ओदां दी नहीं आ हुण नवीं बन चुकी आ मैं तुहानूं दिखाउंदा आ ते जो जो इन्हां ने उहदे उत्ते लाया आ उह वी तुहानूं दस्सांगे सारा कुछ तुहानूं पता लै मैं गड्डी दिखाउंदा आ आ चैक करो वेख लो उही गड्डी आ ना पछाणी नहीं जाती कि चमका वजन दईया अजे यदा किन्ने परसेंट काम हो गया होगा अजे 40% होया अजे अजे 40% होया काम हजे 60% रहिंदा आ ते देख लो किद्दां चमक पूरी आपां किहड़ा किहड़ा पार्ट कीता आ कोटिंग किहड़े किहड़े पार्ट ते कीती दोनों फेंडर हो गए बोनट ते बंपर बोनट ते बंपर हजे मतलब कह लो जिथे इंजन हुंदा ना उहने हिस्से नूं कीता आ हजे आ साइड रहिंदी उधरली साइड रहिंदी छत रहिंदी आ बैक साइड ते रहिंदी शीशे रहिंदे अंदरों भी हजे रहिंदी आ हजे मोटा मोटा काम ही कीता आ मेन ते डिफरेंस देख लो किन्नी ज़्यादा शाइन आई आ हजे साडा इरादा आ जिहड़े लोगो आ ना आ बाद विच जदों कंप्लीट हो गई गड्डी ये सारे ला के इन्हां दे ना दो थोड़े थोड़े किते किते स्क्रैच आ इन्हां नूं फिर दोबारा ना इहो ही पेंट करके फिर इदां ही ला दांगा मैं सारा प्रोसैस देखिया ना की कीता आ तां मैं सारी डिटेल तुहानूं देण दिया आ ਜਿਹੜੇ ਉਹ ਕੰਪਾਊਂਡ ਵਾਲੇ ਉਹ ਬ੍ਰਸ਼ ਜੇ ਹੁੰਦੇ ਆ ਕੀ ਇਹਨਾਂ ਨੂੰ ਕਹਿੰਦੇ ਆ ਪੈਡ ਉਹ ਵੀ ਵਧੀਆ ਕੁਆਲਿਟੀ ਦੇ ਆ ਹਾਂਜੀ ਨਹੀਂ ਤੇ ਆਮ ਜਿਹੜੇ ਆ ਉਹ ਹਲਕੀ ਕੁਆਲਿਟੀ ਦੇ ਲਾ ਦਿੰਦੇ ਉੱਤੇ ਹਨਾ ਉਹਦੇ ਨਾਲ ਆ ਇਥੇ ਸਕ੍ਰੈਚ ਪੈ ਜਾਂਦੇ ਆ ਜਾਂ ਗੋਲੇ ਗੋਲੇ ਨਜ਼ਰ ਆਉਂਦੇ ਆ ਗੋਲੀ ਨਜ਼ਰ ਆਉਣ ਲੱਗ ਪੈਂਦੇ ਹਨਾ ਜੇ ਹਲਕਾ ਪੈਡ ਲਾਵਾਂਗੇ ਗੋਲੀ ਨਜ਼ਰ ਆਉਣ ਲੱਗ ਪੈਂਦੇ ਹਨਾ ਉਹਦੇ ਨਾਲ ਲਾਈਟ ਦੇ ਵਿੱਚ ਪ੍ਰੋਪਰ ਪਤਾ ਲੱਗਦਾ ਕੋਈ ਗੋਲਾ ਨਹੀਂ ਹੈਗਾ ਕੋਈ ਬਾਕੀ ਕੱਲ ਨੂੰ ਪੂਰਾ ਹੋ ਜਾਊਗਾ ਕੰਪਲੀਟ ਹਾਂਜੀ ਕੱਲ ਬਾਕੀ ਪ੍ਰੋਸੈਸ ਤੁਹਾਨੂੰ ਜਿਹੜਾ ਰਹਿ ਗਿਆ ਪਾਰਟ ਉਹ ਕੱਲ੍ਹ ਵਾਲੇ 'ਚ ਦਿਖਾਵਾਂਗੇ ਕਿਉਂਕਿ ਇੱਕ ਦਿਨ ਲਈ ਗੱਡੀ ਅਸੀਂ ਲੈ ਗਏ ਸੀਗੇ ਇੱਥੋਂ ਤਾਂ ਕਰਕੇ ਸਾਨੂੰ ਵਿਆਹ ਸੀਗਾ ਤਾਂ ਕਰਕੇ ਫਿਰ ਦੁਬਾਰਾ ਥੋੜ੍ਹਾ ਜਿਹਾ ਕੰਮ ਕਰਨਾ ਪੈ ਗਿਆ ਨਹੀਂ ਤਾਂ ਅੱਜ ਕੰਪਲੀਟ ਹੋ ਜਾਣੀ ਸੀ ਗੱਡੀ ਆਹ ਦੇਖੋ ਅੰਦਰੋਂ ਆਹ ਸੀਟ ਅਤੇ ਉਹ ਸੀਟ ਦੇਖੋ ਉਹ ਮੈਲੀ ਆ ਇਹ ਹਜੇ ਮਾੜੀ ਜੀ ਮੈਨੂੰ ਚੈੱਕ ਕਰਾਉਣ ਲਈ ਦਿਖਾਇਆ ਇਹਨਾਂ ਨੇ ਮਾੜਾ ਜਿਹਾ ਹੀ ਮਾਰਿਆ ਬਸ ਇੱਧਰੋਂ ਡਿਫਰੈਂਸ ਜ਼ਿਆਦਾ ਪਤਾ ਲੱਗਦਾ ਆਹ ਕਾਲਾ ਕਾਲਾ ਜਿਹਾ ਸਾਰੀ ਸੀਟ ਕਾਲੀ ਕਾਲੀ ਜੀ ਆ ਨਾ ਆਹ ਸੀਟ ਦੇਖੋ ਉੱਧਰਲੀ ਅਤੇ ਇੱਧਰਲੀ ਹਜੇ ਇੱਕ ਵਾਰੀ ਮਾਰਿਆ ਹਜੇ ਇੱਕ ਦੋ ਵਾਰੀ ਫਿਰ ਮਾਰਨਾ ਹੈ ਨਾ ਚੰਗੀ ਤਰ੍ਹਾਂ ਸਾਫ਼ ਹੋ ਜਾਣੀ ਫਿਰ ਪੂਰਾ ਪਤਾ ਲੱਗੂਗਾ ਵਾਕਈ ਮੈਂ ਵੇਖਦਾ ਹੁੰਦਾ ਸੀ ਵੀਡੀਓ ਗੱਡੀ ਦੇ ਵਿੱਚ ਜਾਨ ਪੈ ਜਾਂਦੀ ਹੈ ਬਈ ਇਹਦੇ ਵਿੱਚ ਵੀ ਜਾਨ ਪੈ ਗਈ ਆ ਲੱਗਦੀ ਨਹੀਂ ਉਹ ਗੱਡੀ ਹੋਊਗੀ ਇੰਨੀ ਸ਼ਾਈਨ ਨਵੀਂ ਕਢਾਈ ਹੈ ਨਾ ਜਦੋਂ ਗੱਡੀ ਉਦੋਂ ਮਾਰਦੀ ਹੁੰਦੀ ਗੱਡੀ ਨਵੀਂ ਲੈ ਵੀ ਇਹ ਹੁਣ 3 ਦਿਨਾਂ ਬਾਅਦ ਆਪਣੀ ਗੱਡੀ ਕੋਲ ਆਏ ਹਾਂ ਹੁਣ ਤੁਹਾਨੂੰ ਗੱਡੀ ਸਾਰੀ ਪਹਿਲਾਂ ਇੱਥੇ ਦਿਖਾਉਂਦੇ ਹਾਂ ਫਿਰ ਇਹਨੂੰ ਬਾਹਰ ਲੈ ਕੇ ਜਾਵਾਂਗੇ ਇੱਥੇ ਕਿਉਂਕਿ ਲਾਈਟਾਂ ਲੱਗੀਆਂ ਆ ਉੱਪਰ ਵੇਖੋ ਲਾਈਟਾਂ ਦੇ ਕਰਕੇ ਗੱਡੀ ਜ਼ਿਆਦਾ ਚਮਕਣੀ ਆ ਗੱਡੀ ਦੇਖੋ ਇਸ ਟਾਈਮ ਜਿੱਦਾਂ ਹੀਰਾ ਨਹੀਂ ਚਮਕਦਾ ਹੁੰਦਾ ਉੱਦਾਂ ਚਮਕਦਾ ਹੀ ਆ ਹੁਣ ਜਿਹੜੀ ਇਹਦੀ ਦੂਜੀ ਲੁੱਕ ਵਾ ਉਹ ਬਾਹਰ ਜਾ ਕੇ ਪਤਾ ਲੱਗੂਗਾ ਅੱਜ ਧੁੱਪ ਨਹੀਂ ਨਿਕਲੀ ਬਾਹਰ ਮੀਂਹ ਪੈਂਦਾ ਮਾੜਾ ਮਾੜਾ ਉੱਦਾਂ ਅਸੀਂ ਕੱਲ੍ਹ ਲੈ ਜਾਣੀ ਸੀ ਕੱਲ੍ਹ ਜ਼ਿਆਦਾ ਮੀਂਹ ਸੀ
ਅਤੇ ਹੁਣ ਤਾਂ ਮੀਂਹ ਹਟਿਆ ਆ, ਸੜਕਾਂ ਦੇ ਉੱਤੇ ਚਿੱਕੜ ਚੁੱਕੜ ਆ ਮਾੜਾ ਮੋਟਾ, ਸਾਨੂੰ ਹੌਲੀ ਹੌਲੀ ਲੈ ਕੇ ਜਾਣੀ ਪੈਣੀ ਕਿਉਂਕਿ ਕੰਮ ਕਰਾਇਆ ਤਸੱਦੀ ਦੇ ਨਾਲ, ਅਤੇ ਸਾਰੀ ਏ ਟੂ ਜੈੱਡ ਕੋਟਿੰਗ ਕਰਾ ਦਿੱਤੀ ਆ, ਅੰਦਰੋਂ ਡਰਾਈ ਕਲੀਨ ਹੋ ਗਈ ਆ ਗੱਡੀ, ਅੰਦਰੋਂ ਵੀ ਵਿਖਾਉਂਦੇ ਹਾਂ ਤੁਹਾਨੂੰ, ਧੰਨ ਧੰਨ ਕਰਾ ਦਿੱਤੀ ਮੁੰਡੇ ਨੇ, ਅੰਦਰੋਂ ਵੀ ਮਾੜਾ ਜੀ ਝਾਤੀ ਮਰਾ ਦੇ ਯਾਰ, ਦੇਖ ਕਿੱਦਾਂ ਸੀਟਾਂ ਚਮਕਣ ਦਈਆਂ ਐਣ, ਦੇਖ ਜਿੱਦਾਂ ਹਜੇ ਕੱਲ੍ਹ ਹੀ ਗੱਡੀ ਸ਼ੋਰੂਮ 'ਚੋਂ ਲੈਂਡ ਰੋਵਰ ਵਾਲਿਆਂ ਦੇ ਕਢਾ ਕੇ ਲਿਆਉਂਦੀ ਹੁੰਦੀ ਆ, ਆਹ ਡੈਸ਼ਬੋਰਡ ਦੇਖ, ਕੋਈ ਮਿੱਟੀ ਨਹੀਂ, ਕੋਈ ਪਿੱਛੇ ਵੀ ਐਣ, ਦੇਖ ਇਕੱਲਾ ਇਕੱਲਾ ਪੁਰਜਾ ਐਣ ਚਮਕਾਇਆ ਪਿਆ ਜੀ, ਉਹ ਸਟੇਅਰਿੰਗ ਦੇਖ ਕਿੱਦਾਂ ਚਮਕਦਾ ਜੀ, ਉਹ ਹੈਗੀ ਕਿਤੇ ਮਿੱਟੀ ਮੁੱਟੀ, ਹਾਂ ਡਿੱਕੀ ਵੀ ਦਿਖਾਈਏ, ਇਹਦਾ ਜਿਹੜਾ ਨਾ ਇਹਦੇ ਵਿੱਚ ਲੱਗਾ ਆ ਕੱਪੜਾ, ਉਹ ਦੋ ਸ਼ੇਡ ਮਾਰਦਾ ਆ, ਅਤੇ ਉਹ ਵੀ ਤੁਹਾਨੂੰ ਦਿਖਾਉਂਦਾ ਮੈਂ, ਡਬਲ ਸ਼ੇਡ ਮਾਰਦਾ ਇਹ ਇੰਨਾ ਗੰਦਾ ਸੀ ਨਾ, ਤੁਹਾਨੂੰ ਮੈਂ ਪਹਿਲਾਂ ਦਿਖਾਇਆ ਸੀ ਨਾ ਆਫਟਰ ਬਿਫੋਰ ਆਹ ਹੋਣ ਵਾਲਾ, ਇੱਦਾਂ ਕਰੋ ਆਹ ਸਾਫ਼ ਹੋਈ ਜਾਂਦਾ ਨਾ, ਇੱਦਾਂ ਕਰੋ ਆਹ ਡਬਲ ਸ਼ੇਡ ਵਾਲਾ ਕੱਪੜਾ ਆ, ਇਹ ਹਜੇ ਸੁੱਕਦਾ ਹੈ ਨਾ, ਗਿੱਲਾ ਮਾੜਾ ਮਾੜਾ ਵਿੱਚੋਂ ਸਾਫ਼ ਆ ਨਾ, ਇੱਕ ਵਾਰੀ ਇਹਨੂੰ ਧੁੱਪੇ ਲੈ ਜਾ ਕੇ ਖੜੀ ਕਰ ਦਾਂਗੇ ਨਾ, ਅਤੇ ਇਹ ਕੰਮ ਆਪਣਾ ਹੋ ਗਿਆ ਆ, ਹੁਣ ਅਸੀਂ ਨਾ ਇਹਦੀਆਂ ਨੰਬਰ ਪਲੇਟਾਂ ਘੈਂਟ ਜਿਹੀਆਂ ਲਵਾਵਾਂਗੇ, ਕਿਉਂਕਿ ਸਰਕਾਰੀ ਨੰਬਰ ਪਲੇਟਾਂ ਹਜੇ ਅਸੀਂ ਨਾ ਔਡਰ ਕਰਨੀਆਂ ਆ, ਮਤਲਬ ਸਰਕਾਰ ਨੂੰ ਕਹਿਣਾ ਲਿਖ ਕੇ ਦੇਣਾ ਆ ਵੀ ਲਾ ਦਿਓ ਹੁਣ ਸਰਕਾਰੀ ਨੰਬਰ ਪਲੇਟਾਂ, ਗੱਡੀ ਅਸੀਂ ਓਕੇ ਕਰਾ ਲਈ ਆ, ਆਹ ਸਾਈਡ ਬਾਹਲੀ ਜ਼ਿਆਦਾ ਖਰਾਬ ਸੀ, ਸਕਰੈਚਾਂ ਨਾਲ ਭਰੀ ਪਈ ਸੀ, ਇਹ ਵੀ ਐਨ ਓਕੇ ਹੋ ਗਈ ਆ, ਹੁਣ ਆਪਾਂ ਇਹਨੂੰ ਬਾਹਰ ਲੈ ਕੇ ਚੱਲੀਏ ਅਤੇ ਬਾਹਰੋਂ ਤੁਹਾਨੂੰ ਵਿਖਾਉਂਦੇ ਹਾਂ ਗੱਡੀ ਬਾਹਰ ਜਾ ਕੇ ਕਿੱਦਾਂ ਦੀ ਲੱਗਦੀ ਆ, ਇੱਕ ਵਾਰੀ ਇੱਥੇ ਦੇਖ ਲਓ, ਇੱਥੇ ਤਾਂ ਆਹ ਦੇਖੋ ਲਾਈਟਾਂ ਦੇ ਕਰਕੇ ਕੋਈ ਵੀ ਗੱਡੀ ਖੜੀ ਕਰੂੰਗਾ ਨਾ ਕਹਿਣਾ ਬੜੀ ਵਧੀਆ ਆ, ਹੁਣ ਮੈਂ ਤੁਹਾਨੂੰ ਬਾਹਰ ਲੈ ਕੇ ਜਾਵਾਂ ਆ, ਆਹ ਚਿੱਟੇ ਚਿੱਟੇ ਸੀ, ਇਹ ਵੀ ਹੋ ਗਏ ਕਾਲੇ ਹੈ ਨਾ, ਇੱਥੇ ਵੀ ਕੈਮੀਕਲ ਹੀ ਮਾਰਿਆ, ਫਿਰ ਇਹਨਾਂ ਨੂੰ ਘਰ ਲੈ ਕੇ ਚੱਲੇ ਹਾਂ, ਜਿਹੜਾ ਦੂਜਾ ਚੈਨਲ ਵਾਲਾ ਉੱਤੇ ਵਲੋਗ ਡੇਲੀ ਆਉਂਦੇ ਆ, ਇੱਥੇ ਤਾਂ ਆਪਾਂ ਇੱਕ ਦੋ ਤਿੰਨ ਦਿਨ ਛੱਡ ਕੇ ਹੌਲੀ ਹੌਲੀ ਇੱਥੇ ਰੈਗੂਲਰ ਹੋਵਾਂਗੇ, ਇੱਥੇ ਪੂਰੀ ਤੁਹਾਨੂੰ ਡਿਟੇਲ ਦੇਣੀ ਸੀ ਦੇ ਦਿੱਤੀ ਆ, ਗੱਡੀ ਆਪਣੀ ਐਨ ਓਕੇ ਰਿਪੋਰਟ ਆ, ਅਤੇ ਜਿਹੜੇ ਭਰਾ ਕੋ ਕਰਵਾਈ ਆ ਉਹਨੂੰ ਮੈਂ ਮਿਲਾਉਣਾ ਤੁਹਾਡੇ ਨਾਲ, ਇਹ ਭਰਾ ਵਾ ਆਪਣਾ, ਇਹਨੇ ਨਵਾਂ ਕੰਮ ਸਟਾਰਟ ਕੀਤਾ ਸੀਗਾ, ਅਤੇ ਪਹਿਲੀ ਗੱਡੀ ਆਪਣੀ ਕਰਕੇ ਦਿੱਤੀ ਆ, ਅਤੇ ਆਪਾਂ ਇਹਨਾਂ ਕੋਲ ਮਿੰਨੀ ਕੂਪਰ ਰੈੱਡ ਕਲਰ ਦੀ ਜਿਹੜੀ ਆਪਣੇ ਕੋਲ ਹੁੰਦੀ ਸੀ ਉਹ ਕਰਵਾਈ ਸੀਗੀ, ਆਪਾਂ ਨੂੰ ਕੰਮ ਉਦੋਂ ਵਧੀਆ, ਉਦੋਂ ਇਕੱਲੀ ਕੰਪਾਊਂਡ ਹੀ ਕਰਾਈ ਸੀ ਮੈਂ ਇਹਨੂੰ, ਅਤੇ ਹੁਣ ਤਾਂ ਆਪਾਂ ਪੂਰਾ ਆਹ ਓਕੇ ਰਿਪੋਰਟ ਕਰਾ ਦਿੱਤੀ ਹੈ, ਗੱਡੀ ਆਪਣੀ ਐਨ ਟਿਪ ਟੋਪ ਆ, ਮੈਂ ਵੀ ਆਹ ਆ ਆਪਣੇ ਭਰਾ ਦਾ ਜਿਹੜਾ ਗੈਰੇਜ ਆ ਨਾ ਸ਼ੋਪ ਆ, ਥੱਲੇ ਬੇਸਮੈਂਟ 'ਚ ਆ, ਉੱਪਰ ਸਬਵੇ ਆ, ਅਤੇ ਇਹਦੇ ਰਾਈਟ ਸਾਈਡ ਮੋਦੀ ਰਿਸੋਰਟ ਆ, ਅਤੇ ਇਹਦੇ ਫਰੰਟ 'ਤੇ ਹੈਗਾ ਆ ਦਿੱਲੀ ਪਬਲਿਕ ਸਕੂਲ ਹੈ ਨਾ, ਅਤੇ ਉੱਥੇ ਆ ਇਹ ਲੋਕੇਸ਼ਨ ਜਿਹੜੀ ਜਲੰਧਰ ਤੋਂ ਜਿਹੜਾ ਲੁਧਿਆਣੇ ਹਾਈਵੇ ਆ ਨਾ ਉੱਥੇ ਆ, ਉੱਥੋਂ ਆਪਾਂ ਗੱਡੀ ਕਰਾਈ ਆ ਇਹ ਆਪਣੀ ਓਕੇ ਰਿਪੋਰਟ। ਇੱਥੇ ਨਾ ਪਹਿਲਾਂ ਸਕਰੈਚ ਪਿਆ ਸੀ ਇੱਕ ਵੱਡਾ ਸਾਰਾ, ਆਹ ਦਿਸਦਾ ਹੋਣਾ ਤੁਹਾਨੂੰ ਵੀਡੀਓ ਦੇ ਚਾਹ ਕਿੱਡਾ ਲੰਬਾ ਸਕਰੈਚ ਪਿਆ ਹੋਇਆ ਆ, ਇਸ ਟਾਈਮ ਬਿਲਕੁਲ ਹੀ ਨਹੀਂ ਦਿਸਦਾ, ਉੜ ਗਿਆ ਉੜ ਗਿਆ ਉੜ ਗਿਆ, ਨਿੱਕੇ ਨਿੱਕੇ ਸਕਰੈਚਾਂ ਨਾਲ ਭਰੀ ਪਈ ਸੀ ਗੱਡੀ ਸਾਰੀ ਉੜ ਗਈ। ਚਲੋ ਜੀ ਓਕੇ ਜੀ, ਬਾਏ ਬਾਏ, ਆਪਣੀ ਰੇਂਜ ਰੋਵਰ ਓਕੇ ਰਿਪੋਰਟ ਆ, ਅਤੇ ਕਮੈਂਟ ਕਰਿਓ ਸਾਰੇ ਜਣੇ ਕਿੱਦਾਂ ਦੀ ਵੀਡੀਓ ਲੱਗੀ, ਹੁਣ ਇੱਦਾਂ ਦੀਆਂ ਵੀਡੀਓ ਇਹ ਚੈਨਲ 'ਤੇ ਪਾਇਆ ਕਰਾਂਗੇ ਆਪਾਂ, ਪਟਾਕੇ ਪੂਰੇ ਪਾਇਆ ਕਰਾਂਗੇ ਨਾਲ ਆਪਣੇ ਹੋਇਆ ਕਰਨਾ ਤੂਤੀ ਨੇ। ਓਕੇ ਫਿਰ ਬਾਏ ਬਾਏ, ਮਿਲਦੇ ਹਾਂ ਹੁਣ ਅਗਲੀ ਵੀਡੀਓ ਦੇ ਵਿੱਚ।